द हरप्रीत सिंह शो दे अज दे इस धार्मिक सैगमेंट विच आप सब नूं जय नूं आखदे हां। गुरग्यान समुंदर सीरीज जिहड़ी कि पिछले कई महीनों तो चल रही है, उस विच भाई राम सिंह जी जिहड़े रजाइना तो इत्थे आ के तुहाडे नाल सांझ पाया करदे ने, वो फोकस करदे ने कि किस तरीके नाल असीं गुरबाणी नूं अपने जीवन का आधार बनाईए। जिन प्रेम कियो तिन ही प्रभ पायो, प्रभु नूं पाउण दा इक्को ही रस्ता है, वह है प्रेम का। अते प्रेम विच समा के ही असीं रब की प्राप्ति कर सकते हां, अते ओह तद ही पॉसिबल होएगा जेकर जिहड़ी असीं गुरबाणी पढ़ रहे हां वह सिर्फ पढ़न तक सीमित ना रखिए, गुरु साहब की कह रहे हैं उसनों समझ के अपने जीवन में लागू कर सकीए, अपनी सोच में उच्चा चुक सकीए, अते सरबत दे भले का जिहड़ा कॉन्सैप्ट है उसनों समझ सकीए। 22वीं पौड़ी तक असीं पहुँच चुके हैं जी, उस विच गुरु साहब की कहिंदे ने, आओ जुड़दे हैं भाई राम सिंह जी नाल ते स्वागत करदे हैं उन्हां दा अज दे इस प्रोग्राम दे विच। भाई साहब जी आयां नूं जी, वाहिगुरू जी का खालसा वाहिगुरू जी की फतेह जी। सो भाई साहब 22वीं पौड़ी विच हुण गुरु साहब की कह रहे हैं, क्योंकि हर एक पौड़ी दे विच सानूं एक मैसेज मिलता है गुरु साहब, बड़े तरतीबवार गुरु साहब फाउंडेशन बना रहे हैं, तो उस तो बाद इमारत जिहड़ी होर स्ट्रोंग होई जा रही है। क्योंकि जदों असी कोई भी लैंग्वेज ही चलो एग्जाम्पल ले ली, असी पढ़ते हाँ तो उहदे विच पहला असी ए बी सी पढ़ते हाँ, अखर पढ़ के उस तो बाद सेंटेंसिस बनाने हाँ, फिर उस तो बाद असी अपने आप को डिवेलप करने। सिमिलरली इत्थे गुरु ने सिद्धांत सानू दसी जा रहे हैं कि भाई ए सिद्धांत ने, इन्हां नू समझो तो इन्हां ते तुरना शुरू करो। 22वीं पौड़ी हुण की कह रहे हैं गुरु साहब? हाँ जी बीजे, पिछे एक गल चल रही सी कि वाहिगुरु सच्चे पातशाह दे नाल प्यार जी, प्यार किस चीज़ नाल जुड़दा है, जिस तो तुहाडा मन प्रभावित हो गया, बिल्कुल इंप्रैस हो गया, वो चीज़ प्यारी लगेगी जी। तुसी कोई पेंटिंग देखी, ठीक है, मन इंप्रैस हो गया, वाह, तो उस पेंटिंग नाल प्यार जुड़ गया तुहाडा, ठीक, ईवन तो पेंटर नाल भी प्यार जुड़ गया, राइट। असीं पुछदे की नहीं बनाई, तुसी किसे दे घर गए, जिहड़ी चीज़ तुहानूं चंगी लगी ना, उहदे दो ही सवाल होणगे, इह कित्थों लैंदी है, किन्ने दी है, ठीक है ना, उहदी वैल्यू ते उहदा क्रिएटर कौन है, राइट, मिलदी कित्थों है। तो इहदा मतलब जिस चीज़ नाल तुसीं किसे दा प्यार पाउणा चाहुंदे हो उस बारे तुहानूं दसणा होएगा उहदियां वडियाइयां, ठीक ठीक है। वडियाइयां च की हुंदा, तुसीं कहिंदे हो कि जी फलाने बंदे ने बड़ी कमाई कीती, अलग अलग सारे करते है ना, अस कहने नहीं, लोग करते इतों तक करते हैं, उन्हें तो इन्नी की, जिदे बड़प्पण बारे दसया जाएगा, बड़ेपण बारे दसया जाएगा, वो प्रति थोड़े मन च प्रभाव जागेगा, ठीक, पहली गल। दूसरा, उन्हें कोई कम किए, वह कहने जी उन्हें आ कम किए, वह कहता भरावा इन्ने घर वाले कनेडा च सारे ही है, कोई बहुत ही वड्डी प्राप्ति नहीं, हुण उत्थे कोई आपां नूं कवे पंजाब दा बंदा कवे उन्हें जी 8 घंटे बड़ी मेहनत की, वह कह रहन दे तू ठक कह रहा, राइट, भी इत्थे इन्ने सारे करदे ने, वह कहिंदा नहीं यार उन्हें तो इन्ना किया, अच्छा साडी सोच तो परे, राइट। हुण अगले पद्यां दे विच ना वाहिगुरू सच्चे पातशाह दे वह करिश्मे जिन्हों देख के साडे मन च आवे वाह, तो इदा प्यार जगाया गया जी। पाताला पाताल लख आगासा आगास, कोई कहिंदा 7 आकाश ने 7 पाताल ने, कोई कहिंदा 14 आगास 14 पाताल ने जी। सतगुरु सच्चे पातशाह कहिंदे लखां ही ने, अणगिणत ने, इत्थे लख डिजिट नहीं है जी। आपां पंजाबी विच देखदे हां एक फिगर वरती जांदी है, पर वह फिगर डिजिट विच नहीं हुंदी, किवें, जे बंदा कहिंदा यार तू रहण दे मैं तेरे वर्गे 32 देखे ने, हुण 32 इत्थे फिगर नहीं है, भी कल नूं कहूगा इह 33 देखे ने, राइट, तां परसों कहिंदा सी 29 देखे ने, उह फिगर नहीं है, राइट, उत्थे 32 दे अर्थ है मैं तेरे अर्गे बहुत देखे, यानी मेरा एक्सपीरियंस है, आम मेरे जिंदगी च आम ही वापरदे ने जी। इत्थे भी लख शब्द जिहड़ा ना उह डिजिट नहीं है, 1 दे नाल असीं 50 ला दईए उह नहीं है, ठीक, इत्थे लख दे अर्थ है अणगिणत जी, उहदे पाताल उहदे पैदा कीते हुए आकाश अणगिणत ने जी। ओड़क ओड़क भाल थके वेद कहन इक बात, ਜਿੰਨੇ ਵੀ ਧਾਰਮਿਕ ਗ੍ਰੰਥ ਨੇ ਵੇਦ ਆਦਿਕ ਨੇ ਉਹ ਸਾਰੇ ਇੱਕੋ ਹੀ ਗੱਲ ਕਹਿੰਦੇ ਨੇ ਕਿ ਉਹ ਬੇਅੰਤ ਹੈ। ਸਹਿਸ 18 ਕਹਿਣ ਕਿਤੇਬਾਂ ਅਸੂਲੂ ਇੱਕ ਧਾਤ, ਅਸੂਲਨ ਇੱਕ ਮੇਨ ਮਕਸਦ ਦੀ ਗੱਲ ਕਹਿੰਦੇ ਨੇ, ਸਹਿਸ 1800 ਜਿਹੜੇ ਆ ਉਹਨਾਂ ਦੇ ਵਿਦਵਾਨ ਮੰਨੇ ਨੇ ਜੀ, ਆਲਮ ਫਾਜ਼ਲ ਕਹਿ ਲਵੋ, ਹੋਰ ਜਿਹੜੀਆਂ ਧਾਰਮਿਕ ਗ੍ਰੰਥ ਨੇ, ਯਾਨੀ ਉਹ ਹਰ ਧਾਰਮਿਕ ਗ੍ਰੰਥ ਹਰ ਬੰਦਾ ਜਿਹੜਾ ਰੱਬ ਬਾਰੇ ਵਿਚਾਰ ਕਰਦਾ ਤਾਂ ਮੰਨਦਾ ਹੈ ਕਿ ਉਹਦਾ ਸਭ ਕੁਛ ਕੀਤਾ ਹੋਇਆ ਬੇਅੰਤ ਹੈ। ਜੇ ਉਹਦਾ ਕੀਤਾ ਹੋਇਆ ਬੇਅੰਤ ਹੈ ਉਹ ਆਪ ਕਿਸ ਤਰ੍ਹਾਂ ਬੇਅੰਤ ਹੈ? ਬਿਲਕੁਲ, ਤਾਂ ਸਾਡੇ ਮਨ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਪ੍ਰਭਾਵ ਉਕਰਿਆ ਜਾ ਰਿਹਾ ਜੀ।
ਹਰ ਦਰਸ਼ਕ ਨੂੰ ਇਹ ਗੱਲ ਸੋਚਣੀ ਚਾਹੀਏ ਜਦੋਂ ਅਸੀਂ 22ਵਾਂ ਪਦਾ ਪੜ੍ਹ ਰਹੇ ਹਾਂ ਕਿ ਸਾਡਾ ਅਹਿਸਾਸ ਲੈਵਲ ਥੋੜ੍ਹਾ ਜਿਹਾ ਉੱਪਰ ਹੋਇਆ ਕਿ ਸਾਡੇ ਮਨ 'ਤੇ ਪ੍ਰਭਾਵ ਉਕਰਿਆ ਜਾ ਰਿਹਾ ਕਿਤੇ ਸਾਡਾ ਧਿਆਨ ਇਸ ਪਾਸੇ ਤਾਂ ਨਹੀਂ ਕਿ 8 ਮਿੰਟਾਂ 'ਚ 10 ਮਿੰਟਾਂ ਕਦੋਂ ਸਮਾਪਤੀ ਹੋਵੇ ਤਾਂ ਮੈਂ ਜਾਣਾ ਰਾਈਟ ਗੁਰਬਾਣੀ ਤੇਜ਼ੀ ਦੇ ਵਿੱਚ ਕਾਹਲੀ ਵਿੱਚ ਪੜ੍ਹਨ ਦਾ ਸਬਜੈਕਟ ਨਹੀਂ ਹੈ ਜਾਂ ਅਸੀਂ ਆਪ ਉਲਝ ਗਏ ਜਾਂ ਸਾਨੂੰ ਉਲਝਾ ਲਿਆ ਗਿਆ ਠੀਕ ਸਾਨੂੰ ਟਾਈਮ ਬਾਉਂਡਡ ਕਰਕੇ ਅਸੀਂ ਵੱਧ ਤੋਂ ਵੱਧ ਗਿਣਤੀ ਵਿੱਚ ਪੈ ਗਏ ਜੀ ਇਹ ਤਾਂ ਆਪਣੇ ਮਨ ਦੇ ਉੱਪਰ ਇੱਕ ਪ੍ਰਭਾਵ ਪਵੇਗਾ ਔਰ ਉਹ ਪ੍ਰਭਾਵ ਪਾਉਣ ਦਾ ਸਭ ਤੋਂ ਸੌਖਾ ਤਰੀਕਾ ਸਭ ਤੋਂ ਉੱਤਮ ਸ਼ਬਦ ਵਿਚਾਰ ਜਿਉਂ ਜਿਉਂ ਅਸੀਂ ਵਿਚਾਰ ਕਰਾਂਗੇ ਜੀ ਕਿਉਂਕਿ ਜਦੋਂ ਕੋਈ ਚੀਜ਼ ਗਿਣਤੀ 'ਚ ਆ ਗਈ ਤਾਂ ਉਹ ਲੈਟਰ ਦੇ ਵਿੱਚ ਤਾਂ ਡਿਜਿਟ 'ਚ ਆ ਗਈ ਲੈਟਰ ਦੇ ਡਿਜਿਟ ਆਪ ਲਿਮਿਟਡ ਨੇ ਬਿਲਕੁਲ ਮੁੱਕ ਜਾਂਦੇ ਨੇ ਲੇਖਾ ਹੋਏ ਤਾਂ ਲਿਖੀ ਹੈ ਲੇਖਾ ਹੋਏ ਬਣਾ ਲੇਖਾ ਹੋਏ ਤਾਂ ਲਿਖੀ ਹੈ ਲੇਖਾ ਹੋਏ ਬਣਾਸ ਠੀਕ ਇਹ ਤਾਂ ਆਪ ਮੁੱਕਣ ਵਾਲਾ ਕਾਊਂਟਿੰਗ ਨਹੀਂ ਹੋ ਸਕਦੀ ਨਾਨਕ ਵੱਡਾ ਆਖੀ ਹੈ ਆਪੇ ਜਾਣਾ ਆਪ ਕਿੰਨਾ ਕੁ ਵੱਡਾ ਕਹੀਏ ਕਿੰਨੇ ਕੁ ਬੇਅੰਤ ਕਹੀਏ ਇਹ ਤਾਂ ਵਾਹਿਗੁਰੂ ਜੀ ਆਪ ਹੀ ਜਾਣਦੇ ਨੇ ਹੁਣ ਜਦੋਂ ਇਸ ਤਰ੍ਹਾਂ ਕਿਹਾ ਜਾਂਦਾ ਤਾਂ ਸਾਡੇ ਮਨ ਅੰਦਰ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਪਿਆਰ ਇਹਨੂੰ ਮੈਂ ਇੰਝ ਕਹਿਣਾ ਚਾਹਾਂਗਾ ਅਸੀਂ ਸਵੇਰੇ ਉੱਠਦੇ ਹਾਂ ਜੀ ਥੋੜ੍ਹਾ ਥੋੜ੍ਹਾ ਅਸੀਂ ਆਪਣੇ ਆਪ ਨੂੰ ਰਿਸਰਚ ਕਰਨਾ ਸ਼ੁਰੂ ਕਰੀਏ ਮੇਰੇ ਅੰਦਰ ਕਿਹੜੀ ਚੀਜ਼ ਦੀ ਯਾਦ ਬਣਦੀ ਹੈ ਥੋੜ੍ਹਾ ਜਿਹਾ ਅਸੀਂ ਰਿਸਰਚ ਕਰੀਏ ਨਾ ਪਤਾ ਲੱਗ ਜਾਏਗਾ ਜੀ ਕੁਛ ਵਿਅਕਤੀ ਨੇ ਜਿਹਨਾਂ ਦੇ ਉੱਠਦੇ ਹੀ ਚਾਹ ਯਾਦ ਆਉਂਦੀ ਹੈ ਜੀ ਕੁਛ ਨੇ ਜਿਹੜੇ ਉੱਠਦੇ ਹੀ ਕੰਮ ਚੇਤੇ ਆਉਂਦਾ ਤਾਂ ਜਿਹੜੀ ਯਾਦ ਬਣਦੀ ਹੈ ਉਹ ਦਿੱਤੀ ਕਿਹਨੇ ਹੈ ਵਾਹਿਗੁਰੂ ਜੀ ਨੇ ਰਾਈਟ ਇਹ ਅਹਿਸਾਸ ਅਭਿਆਸ ਅਰਦਾਸ ਤਿੰਨ ਚੀਜ਼ਾਂ ਨੇ ਜੀ ਸਾਨੂੰ ਰਿਅਲਾਈਜ਼ ਵੀ ਕਰਨਾ ਪਊਗਾ ਸਾਨੂੰ ਪ੍ਰੈਕਟਿਸ ਵੀ ਕਰਨੀ ਪਏਗੀ ਅਤੇ ਸਾਨੂੰ ਪ੍ਰੇਅਰ ਵੀ ਕਰਨੀ ਪਏਗੀ ਬਿਲਕੁਲ ਫਿਰ ਜਦੋਂ ਅਸੀਂ ਵਾਹਿਗੁਰੂ ਦੇ ਪਿਆਰ ਵਿੱਚ ਤਾਂ ਜਿਉਵਾਂਗੇ ਜੇ ਸਾਡੇ 'ਤੇ ਉਹ ਪ੍ਰਭਾਵ ਪਵੇਗਾ ਜੀ ਤਾਂ ਉਹਦੇ ਲਈ ਸਾਲ ਆਹੀ ਸਾਲ ਆਹ ਇਤੀ ਸੁਰਤ ਨਾ ਪਾਈ ਹੈ ਜੇ ਅਕਾਲ ਪੁਰਖ ਵਾਹਿਗੁਰੂ ਦੀਆਂ ਕਿਸੇ ਨੇ ਵਡਿਆਈਆਂ ਕੀਤੀਆਂ ਜੀ ਤਾਂ ਉਸਨੂੰ ਇਤਨੀ ਕੁ ਸਮਝ ਪਈ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਦੀਆਂ ਵਡਿਆਈਆਂ ਪੂਰੀਆਂ ਨਹੀਂ ਕੀਤੀਆਂ ਜਾ ਸਕਦੀਆਂ ਫਾਈਨਲ ਵਰਜ਼ਨ ਨਹੀਂ ਹੋ ਸਕਦਾ ਵਡਿਆਈਆਂ ਪਰ ਐਕਚੁਅਲੀ ਕੀ ਹੈ ਕਿ ਵਡਿਆਈਆਂ ਕਰਦਿਆਂ ਕਰਦਿਆਂ ਉਹਦਾ ਪਿਆਰ ਅੰਦਰ ਜ਼ਰੂਰ ਵੱਧਦਾ ਅੰਦਰ ਵਿਸ਼ਵਾਸ ਵੱਧਦਾ ਜੀ ਉਹਦੀ ਇੱਕ ਉਦਾਹਰਨ ਦਿੱਤੀ ਨਦੀਆਂ ਅਤਹਿ ਵਾਹ ਪਵੇ ਸਮੁੰਦ ਨਾ ਜਾਣੀ ਹੈ ਨਦੀਆਂ ਅਤੇ ਦਰਿਆ ਜੀ ਆਉਂਦੇ ਨੇ ਤੁਸੀਂ ਕਦੀ ਉਹ ਕਿਨਾਰਾ ਦੇਖੋ ਜਿਸ ਕਿਨਾਰੇ 'ਤੇ ਆਹ ਸਮੁੰਦਰ ਦੇ ਕਿਨਾਰੇ 'ਤੇ ਆਹ ਦਰਿਆ ਅੰਦਰ ਐਂਟਰ ਹੋ ਰਿਹਾ ਜਾਂ ਆਹ ਨਦੀ ਐਂਟਰ ਹੋ ਰਹੀ ਹੈ ਜੀ ਇੱਥੋਂ ਤੱਕ ਪਤਾ ਹੈ ਕਿ ਉਹ ਦਰਿਆ ਕਿਹੜਾ ਉਸ ਤੋਂ ਬਾਅਦ ਨਹੀਂ ਐਂਟਰ ਹੋ ਗਿਆ ਨਾ ਫਿਰ ਨਹੀਂ ਪਤਾ ਲੱਗਦਾ ਖਤਮ ਜੇ ਆਪਾਂ ਇਸ ਚੀਜ਼ ਨੂੰ ਸਮਝ ਲਈਏ ਸਾਡੀਆਂ ਸੰਸਥਾਵਾਂ ਜੀ ਵਿਅਕਤੀਗਤ ਪਹਿਚਾਣ ਜੇ ਅਸੀਂ ਉਸ ਪਿਆਰ ਵਿੱਚ ਐਂਟਰ ਹੋਵਾਂਗੇ ਤਾਂ ਇਹ ਇੜਕਾਂ ਨਹੀਂ ਬਣਨੀਆਂ ਚਾਹੀਦੀਆਂ ਠੀਕ ਇੜਕਾਂ ਨਹੀਂ ਬਣਨੀਆਂ ਚਾਹੀਦੀਆਂ ਉਹ ਤਾਂ ਪੱਗ ਡੰਡੀਆਂ ਨੇ ਜਿਹੜੀਆਂ ਕਿ ਸਾਨੂੰ ਉਸ ਰਾਹ 'ਤੇ ਲੈ ਕੇ ਜਾ ਰਹੀਆਂ ਨੇ ਜਿਹੜਾ ਕਿ ਸਾਡਾ ਮੁਕਾਮ ਹੈਗਾ ਸਾਡੇ ਸਾਧਨ ਨੇ ਰਾਈਟ ਸਾਡੇ ਲਈ ਸੋਰਸਿਸ ਨੇ ਹੈ ਨਾ ਨਦੀਆਂ ਅਤੇ ਵਾਹ ਪਵੇ ਸਮੁੰਦ ਨਾ ਜਾਣੀ ਹੈ ਉਹਦਾ ਰੂਪ ਹੋ ਜਾਣਾ ਜੀ ਉਹਦਾ ਪਿਆਰ ਵਧਣਾ ਹੈ ਪਰ ਉਸਨੂੰ ਅਸੀਂ ਜਾਣ ਨਹੀਂ ਸਕਦੇ ਇਹ ਗੱਲ ਕਹਿ ਕੇ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਸਾਡੇ ਮਨ 'ਤੇ ਪ੍ਰਭਾਵ ਪਾਇਆ ਜਾ ਰਿਹਾ ਜੀ ਸਾਡੇ ਅੰਦਰ ਪਿਆਰ ਵਧਾਇਆ ਜਾ ਰਿਹਾ ਸਮੁੰਦ ਸ਼ਾਹ ਸੁਲਤਾਨ ਗਿਰਹਾ ਸੇਤੀ ਮਾਲਤਨ ਜੀ ਇੱਥੋਂ ਹੁਣ ਸਬਜੈਕਟ ਨੂੰ ਥੋੜ੍ਹਾ ਸਭ ਸਬਜੈਕਟ ਪੈਦਾ ਕਰ ਰਹੇ ਨੇ ਜੀ ਉਹ ਸੀ ਸਿਰਫ ਧਾਰਮਿਕ ਖੇਤਰ ਦੀ ਗੱਲ ਦੂਸਰਾ ਜ਼ਿੰਦਗੀ ਦਾ ਤਰੀਕਾ ਹੈ ਕਿ ਉਹ ਦੁਨਿਆਵੀ ਤਰੱਕੀਆਂ ਵੱਲ ਤੁਰ ਪਿਆ ਜੀ ਦੁਨਿਆਵੀ ਤਰੱਕੀਆਂ ਦੇ ਵਿੱਚ ਪੈਸਾ ਪ੍ਰੋਪਰਟੀ ਸਤਿਗੁਰੂ ਕਹਿੰਦੇ ਵੀ ਜੇ ਮੰਨ ਲਿਆ ਸਮੁੰਦ ਸ਼ਾਹ ਸੁਲਤਾਨ ਸਮੁੰਦਰਾਂ ਦਾ ਬਾਦਸ਼ਾਹ ਜਿਵੇਂ ਅੱਜ ਵੀ ਡੈਮੋਕ੍ਰੇਸੀ ਦੇ ਵਿੱਚ ਚਾਈਨਾ ਕਹਿੰਦਾ ਹੈ ਕਿ ਇੱਥੋਂ ਤੱਕ ਸਮੁੰਦਰ ਵਿੱਚ ਸਾਡੀ ਜਿਹੜੀ ਹੈ ਬਾਉਂਡਰੀ ਹੈ ਉਹ ਕਹਿੰਦੇ ਸਾਡੀ ਹੈ ਹੈ ਨਾ ਪੁਰਾਤਨ ਸਮੇਂ 'ਚ ਡਿਕਟੇਟਰਸ਼ਿਪ ਸੀ ਉਹ ਕਹਿੰਦੇ ਸੀ ਮੇਰਾ ਇਲਾਕਾ ਹੈ ਜਿਹਨੇ ਜਿੱਤ ਲਿਆ ਉਸਦਾ ਇਲਾਕਾ ਹੈ ਮੰਨ ਲਓ ਉਹ ਵੀ ਹੋਵੇ ਗਿਰਹਾ ਸੇਤੀ ਮਾਲਤਨ ਪ੍ਰੋਪਰਟੀ ਪੈਸਾ ਸੋਨਾ ਹੀਰੇ ਜਵਾਹਰਾਤ ਇੰਨੇ ਹੁਣ ਢੇਰ ਲੱਗਿਆ ਸਮੁੰਦਰਾਂ ਵਾਂਗੂ
ਦਰਿਆ ਆਪਣੇ ਪਹਾੜਾਂ ਵਾਂਗੂ ਢੇਰ ਲੱਗਿਆ ਹੋ, ਜਾਣੀ ਬਹੁਤ ਜ਼ਿਆਦਾ ਧਨ ਪਦਾਰਥ ਵੀ ਆ ਜਾਵੇ ਜੀ। ਕੀੜੀ ਤੁਲਨਾ ਹੋਵਨੀ ਜਿੱਥੇ ਇੱਕ ਉਹ ਨਿਮਾਣਾ ਜਾ ਜਿਹਨੂੰ ਕੀੜੀ ਵਾਂਗ ਨਿਮਾਣਾ ਕਹਿੰਦੇ ਆ, ਪਰ ਉਹਦੇ ਅੰਦਰ ਰੱਬ ਨਹੀਂ ਵਿਸਰ ਰਿਹਾ ਤਾਂ ਤੂੰ ਉਹਦੇ ਬਰਾਬਰ ਵੀ ਨਹੀਂ ਪਹੁੰਚ ਸਕਦਾ। ਸੋ ਉਹੀ ਇੱਥੇ ਗੱਲ ਆ ਗਈ, ਸਾਨੂੰ ਸਮਝਣ ਦੀ ਲੋੜ ਹੈ ਕਿ ਧਨ ਦੀ ਪ੍ਰਾਪਤੀ ਜਿੰਨੀ ਮਰਜ਼ੀ ਅਸੀਂ ਕਰ ਲਈਏ, ਪਰ ਜੇਕਰ ਅਸੀਂ ਰੱਬ ਨੂੰ ਵਿਸਾਰ ਦਿੱਤਾ ਹੈ ਤਾਂ ਉਸਦਾ ਕੋਈ ਉਸਦਾ ਮਾਇਨਾ ਨਹੀਂ। ਜਿੰਨਾ ਮਰਜ਼ੀ ਅਸੀਂ ਦਾਨ ਪੁੰਨ ਕਰ ਲਈਏ, ਰੱਬ ਨੂੰ ਹਮੇਸ਼ਾ ਯਾਦ ਰੱਖੀਏ। ਬ੍ਰੇਕ ਲੈਣੇ ਜੀ, ਬ੍ਰੇਕ ਤੋਂ ਬਾਅਦ ਵਾਪਸ ਆ ਕੇ ਅੱਗੇ ਗੁਰੂ ਸਾਹਿਬ ਕੀ ਕਹਿ ਰਹੇ ਨੇ ਗੱਲਬਾਤ ਕਰਦੇ। ਪਰ ਇੱਕ ਐਸੀ ਥਾਂ ਹੁੰਦੀ ਹੈ ਜਿੱਥੇ ਹਰ ਕੋਈ ਆਪਣੀ ਨਿੱਜੀ ਜ਼ਿੰਦਗੀ ਦੇ ਸੁਨਹਿਰੀ ਪਲ ਯਾਦ ਰੱਖਦਾ ਹੈ, ਉਹ ਜਗ੍ਹਾ ਜਿੱਥੇ ਉਹ ਰਹਿੰਦਾ ਹੈ ਤੇ ਪਿਆਰ ਭਰਿਆ ਜੀਵਨ ਬਤੀਤ ਕਰਦਾ ਹੈ। ਇਹ ਗੱਲਾਂ ਤਾਂ ਹੀ ਪੂਰੀਆਂ ਹੁੰਦੀਆਂ ਨੇ ਜਦ ਕਿਸੇ ਜਗ੍ਹਾ ਨੂੰ ਸਜੇ ਹੋਏ ਘਰ 'ਚ ਬਦਲਿਆ ਜਾਵੇ। ਨਵੇਂ ਘਰਾਂ ਨੂੰ ਫਰੇਮਿੰਗ ਤੋਂ ਲੈ ਕੇ ਫਿਨਿਸ਼ਿੰਗ ਤੱਕ, ਡਰੇਪਰੀ ਪੇਂਟਿੰਗਸ ਤੋਂ ਲੈ ਕੇ ਡੈਕੋਰੇਸ਼ਨ ਅਸੈਸਰੀਜ਼ ਤੱਕ, ਤੁਸੀਂ SK ਹੋਮ ਡਿਜ਼ਾਈਨਸ ਦੀਆਂ ਪ੍ਰੋਫੈਸ਼ਨਲ ਸਰਵਿਸਿਜ਼ ਲੈ ਕੇ ਆਪਣੇ ਸੁਪਨਿਆਂ ਦੇ ਘਰ ਨੂੰ ਹਕੀਕਤ 'ਚ ਬਦਲ ਸਕਦੇ ਹੋ। ਕੰਟੈਕਟ ਕਰੋ ਸੰਦੀਪ ਕੌਰ 604-825-9295। ਇਹ ਅਧਿਆਤਮਕ ਸੈਗਮੈਂਟ AMC ਇੰਸ਼ੋਰੈਂਸ ਵੱਲੋਂ ਸਪਾਂਸਰ ਕੀਤਾ ਗਿਆ ਹੈ। 604-507-6666। ਹਮੇਸ਼ਾ ਹੀ ਅਸੀਂ ਆਪਣੀ ਯਾਦ ਵਿੱਚ ਇਹ ਚੀਜ਼ ਨੂੰ ਯਾਦ ਰੱਖਣਾ ਹੈ ਕਿ ਰੱਬ ਦਾ ਪਿਆਰ ਜਿਹੜਾ ਹੈ ਇਹ ਸੁਪਰੀਮ ਹੈ, ਇਹ ਇਸਦੀ ਬਹੁਤ ਇੰਪੋਰਟੈਂਸ ਹੈ। ਜੋ ਮਰਜ਼ੀ ਅਸੀਂ ਕਰੀਏ, ਲੇਕਿਨ ਹਮੇਸ਼ਾ ਹੀ ਸਾਡੀ ਸੋਚ ਜੋ ਹੈ ਉਸ ਰੱਬ ਦੀ ਹੋਂਦ ਵਿੱਚ, ਰੱਬ ਦੇ ਪਿਆਰ ਵਿੱਚ ਸਮਾਈ ਜਾਣੀ ਚਾਹੀਦੀ ਹੈ। ਇੱਥੋਂ ਤੱਕ ਅਸੀਂ ਬ੍ਰੇਕ ਤੋਂ ਪਹਿਲਾਂ ਗੱਲਬਾਤ ਕਰ ਰਹੇ ਸੀ, ਆਓ ਅੱਗੇ ਜੁੜ ਕੇ ਭਾਈ ਸਾਹਿਬ ਤੋਂ ਹੋਰ ਜਾਣਕਾਰੀ ਲੈਣੇ ਜੀ। ਭਾਈ ਸਾਹਿਬ ਜੀ, ਹਾਂਜੀ ਵੀਰੇ, ਥੈਂਕ ਯੂ ਤੁਹਾਡਾ, ਥੈਂਕ ਯੂ ਦਰਸ਼ਕਾਂ ਦਾ। ਇੱਥੇ ਹੁਣ ਥੋੜ੍ਹਾ ਜਿਹਾ ਕੰਪੈਰੀਜ਼ਨ ਕੀਤਾ ਗਿਆ, ਸ਼ਬਦ ਵਰਤਿਆ ਗਿਆ ਕੀੜੀ ਜੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੰਦਰ ਇੱਕ ਹੋਰ ਦੋ ਮਨੁੱਖਾਂ ਦਾ ਕੰਪੈਰੀਜ਼ਨ ਹੋ ਰਿਹਾ, ਓਕੇ, ਅਲੱਗ ਅਲੱਗ ਸ਼ਬਦਾਂ ਵਿੱਚ। ਇੱਕ ਥਾਂ 'ਤੇ ਹੋ ਰਿਹਾ ਕਿ ਕੋਈ ਵਿਅਕਤੀ ਬੜਾ ਸੁੰਦਰ ਹੈ, ਸੋਹਣਾ ਹੈ, ਉੱਚੀ ਕੁੱਲ ਦਾ ਮੰਨਿਆ ਗਿਆ ਵੀ ਇਹਦੀ ਜਾਤ ਉੱਚੀ ਹੈ, ਕੁੱਲ ਉੱਚੀ ਹੈ, ਬੜਾ ਉਸਨੂੰ ਚਤੁਰ ਸੁਜਾਨ ਮੰਨਿਆ ਗਿਆ, ਹਾਜ਼ਰ ਜਵਾਬੀ ਹੈ, ਗਿਆਨ ਬਹੁਤ ਹੈ, ਪਰ ਅੰਦਰ ਰੱਬ ਦਾ ਪਿਆਰ ਨਹੀਂ ਜੀ। ਉਹ ਇੱਕ ਸੀਨ ਪੇਸ਼ ਕੀਤਾ ਗਿਆ ਪੰਕਤੀਆਂ ਨੇ, ਅਤ ਸੁੰਦਰ, ਕੁਲੀਨ, ਚਤੁਰ, ਮੁੱਖ ਗਿਆਨੀ, ਧਨਵੰਤ, ਮ੍ਰਿਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ, ਅਮੀਰ ਹੈ, ਧਨਵੰਤ ਹੈ, ਰੱਬ ਦਾ ਪਿਆਰ ਕੋਈ ਨਹੀਂ ਜੀ। ਤੁਹਾਨੂੰ ਬਹੁਤ ਐਸੇ ਇਨਸਾਨ ਮਿਲ ਜਾਣਗੇ ਜਿਹੜੇ ਗਿਆਨਵਾਨ ਤੇ ਬਹੁਤ ਹੈ, ਅੰਦਰ ਰੱਬ ਦਾ ਪਿਆਰ ਨਹੀਂ ਜੀ, ਉਹਦਾ ਗਿਆਨ ਹਮੇਸ਼ਾ ਰੁੱਖਾ ਹੋਏਗਾ। ਰਾਈਟ, ਅਮੀਰ ਮਿਲਣਗੇ ਪਰ ਅੰਦਰ ਰੱਬ ਦਾ ਕੋਈ ਪਿਆਰ ਨਹੀਂ, ਉਹ ਅਮੀਰੀ ਬੜੀ ਰੁੱਖੀ ਜੀ, ਕੌੜੀ ਜੀ ਹੋਏਗੀ। ਇੱਕ ਇਹ ਸੀਨ ਪੇਸ਼ ਕੀਤਾ ਗਿਆ, ਮ੍ਰਿਤਕ ਕਹੀਏ ਨਾਨਕਾ, ਪ੍ਰੀਤ ਨਹੀਂ ਭਗਵੰਤ, ਅੰਦਰ ਉਹਨਾਂ ਦੇ ਅੰਦਰੋਂ ਮਰੇ ਹੋਏ ਨੇ, ਜ਼ਮੀਰ ਮਰੀ ਹੋਈ ਹੈ, ਅੰਦਰ ਆਤਮਿਕ ਜੀਵਨ ਹੈ ਨਹੀਂ ਜੀ। ਇੱਕ ਸੀਨ ਹੋਰ ਹੈ, ਇੱਕ ਹੋਰ ਸ਼ਬਦ ਦੇ ਅੰਦਰ, ਉਹ ਹੈ ਕਿ ਕੋਈ ਮਨੁੱਖ ਟੁੱਟੀ ਹੋਈ ਝੌਂਪੜੀ 'ਚ ਵੱਸ ਰਿਹਾ ਜੀ, ਉਹਦੇ ਕੱਪੜੇ ਫਟੇ ਹੋਏ ਨੇ, ਉਹਦੀ ਕੋਈ ਪਹਿਚਾਣ ਨਹੀਂ, ਕੋਈ ਜਾਤ ਪਾਤ ਨਹੀਂ, ਉਹਦੇ ਮਿੱਤਰ ਸੱਜਣ ਵੀ ਨਹੀਂ ਹੈ ਕੋਈ, ਉਹਦੇ ਕੋਲ ਰੂਪ ਵੀ ਹੈ ਨਹੀਂ, ਧਨ ਵੀ ਨਹੀਂ, ਗਰੀਬੀ ਹੈ, ਟੁੱਟੀ ਹੋਈ ਝੌਂਪੜੀ 'ਚ ਰਹਿੰਦਾ, ਪਰ ਅੰਦਰੋਂ ਰੱਬ ਦੇ ਪਿਆਰ ਵਿੱਚ ਭਿੱਜਿਆ ਜੀ। ਕੈਸੀਆਂ ਕਮਾਲ ਦੀਆਂ ਪੰਕਤੀਆਂ ਨੇ, ਬਸਤਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰ ਉਦਿਆਨ ਪਰ ਮਿੰਨਾ ਜੀ, ਜੰਗਲ ਵਿੱਚ ਰਹਿ ਰਿਹਾ, ਮਿੱਤਰ ਨਾ ਇੱਠ ਧਨ ਰੂਪਹੀਨ ਸਾਖ ਸਭ ਛਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਠੀਕ, ਜੇ ਉਹ ਰੱਬ ਦੇ ਪਿਆਰ ਵਿੱਚ ਹੈ ਤਾਂ ਗੁਰੂ ਸਾਹਿਬ ਦੀਆਂ ਨਜ਼ਰਾਂ 'ਚ ਉਹ ਇੱਕ ਸ੍ਰਿਸ਼ਟੀ ਦਾ ਰਾਜਾ ਹੈ। ਠੀਕ, ਦੂਸਰੇ ਪਾਸੇ ਇੱਕ ਉਹ ਜਿਹਦੇ ਅੰਦਰ ਰੱਬ ਦਾ ਪਿਆਰ ਨਹੀਂ ਹੈ ਉਹ ਅੰਦਰੋਂ ਮਰਿਆ ਹੋਇਆ ਜੀ। ਇਸੇ ਤਰ੍ਹਾਂ ਇੱਥੇ ਕੰਪੈਰੀਜ਼ਨ ਕਰਕੇ ਕਹਿ ਰਹੇ ਨੇ ਕਿ ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨੋ ਨਾ ਵਿਸਰੈ ਜੀ। ਇੱਕ ਕੀੜੀ ਕਹਿ ਲਓ ਜਾਂ ਕੀੜੀ ਵਰਗਾ ਨਿਮਾਣਾ ਮਨ ਜਿਹਦੇ ਅੰਦਰ ਰੱਬ ਹਰ ਵੇਲੇ ਯਾਦ ਹੈ, ਉਹ ਹਰ ਵੇਲੇ ਰੱਬ ਦੇ ਪਿਆਰ ਵਿੱਚ ਉਹਦੇ ਭੈ ਵਿੱਚ ਜਿਉਂਦਾ, ਕਦੀ ਰੱਬ ਨੂੰ ਭੁੱਲਦਾ ਨਹੀਂ, ਉਹਦੇ ਉਹਦੇ ਭੈ ਨੂੰ ਕਦੀ ਆਪਣੇ ਮਨ 'ਚੋਂ ਨਹੀਂ ਕੱਢਦਾ, ਤਾਂ ਉਹਦੇ ਮੁਕਾਬਲੇ ਦੇ ਵਿੱਚ ਉਹ ਕੁਛ ਵੀ ਨਹੀਂ, ਤਿਲ ਮਾਤਰ ਵੀ ਨਹੀਂ, ਭਾਵੇਂ ਉਹਦਾ ਸਮੁੰਦਰਾਂ 'ਤੇ ਰਾਜ ਚੱਲਦਾ, ਭਾਵੇਂ ਉਹਦੇ ਕੋਲ ਅਮੀਰੀਆਂ ਨੇ। ਕਹਿਣ ਦਾ ਮਤਲਬ ਕਿ ਵੈਲਿਊ ਕਿਸ ਚੀਜ਼ ਦੀ ਹੈ? ਰੱਬ ਦੇ ਪਿਆਰ ਦੀ। ਰਾਈਟ, ਸਿੱਖ ਦੀ ਵੈਲਿਊ ਕਿਸ ਕਰਕੇ ਹੈ? ਅਗਰ ਉਹਦੇ ਅੰਦਰ ਗੁਰਬਾਣੀ ਦਾ ਪਿਆਰ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਪਿਆਰ ਹੈ, ਗੁਰੂ ਸਾਹਿਬ ਦੀਆਂ ਸਿੱਖਿਆਵਾਂ ਨਾਲ ਪਿਆਰ ਹੈ, ਮੈਂ ਤਾਂ ਕਹਾਂਗਾ ਬੰਦੇ ਦੀ ਵੈਲਿਊ ਤਾਂ ਹੈ ਜੇ ਉਹਦੇ ਅੰਦਰ ਇਨਸਾਨੀਅਤ ਹੈ। ਬਿਲਕੁਲ, ਜੇ ਉਹਦੇ ਅੰਦਰੋਂ ਇਨਸਾਨੀਅਤ ਖਤਮ ਹੋ ਗਈ, ਨਰੂ ਮਰੈ ਨਰਕਾਮ ਨਾ ਆਵੇ। ਰਾਈਟ, ਅੰਦਰ ਇਨਸਾਨੀਅਤ ਮਰ ਗਈ ਤਾਂ ਕਿਸੇ ਕੰਮ ਨਹੀਂ। ਪਸ਼ੂ ਮਰੈ, ਅਗਰ ਉਹਦੇ ਅੰਦਰੋਂ ਪਸ਼ੂ ਪੁਣਾ ਮਰ ਜਾਵੇ, 10 ਕਾਸ ਸਵਾਰ। ਰਾਈਟ,
ਤਾਂ ਹੁਣ ਰੱਬ ਦਾ ਪਿਆਰ ਜਗਾਉਣ ਵਾਸਤੇ ਅਗਲੇ ਪਦੇ ਦੇ ਅੰਦਰ 21ਵੇਂ 24ਵੇਂ ਪਦੇ ਅੰਦਰ ਅੰਤ ਨਾ ਸਿਫਤੀ ਕਹਿਣਾ, ਨਾ ਉਹਦੀਆਂ ਵਡਿਆਈਆਂ ਦਾ ਕੋਈ ਅੰਤ ਪਾ ਸਕਦਾ, ਨਾ ਕਹਿਣ ਕਰਕੇ ਕੋਈ ਉਹਦਾ ਅੰਤ ਪਾਇਆ ਜਾ ਸਕਦਾ। ਹੁਣ ਦੇਖੋ ਇਹਦੇ ਨਾਲ ਉਹ ਚੀਜ਼ ਕਵਰ ਹੋ ਰਹੀ ਹੈ ਨਾ ਕਿ ਫਾਈਨਲ ਵਰਜ਼ਨ ਕੋਈ ਨਹੀਂ ਜੀ, ਅੰਤ ਨਾ ਕਰਨਾ, ਦੇਣ ਨਾ ਅੰਤ, ਉਹਦਾ ਕੀਤਾ ਹੋਇਆ ਕਿੰਨਾ ਕਮਾਲ ਦਾ ਉਹਦਾ ਕੋਈ ਅੰਤ ਨਹੀਂ, ਅਤੇ ਉਹਦੀਆਂ ਦਾਤਾਂ ਦਿੰਦਾ ਉਹਦਾ ਕੋਈ ਅੰਤ ਨਹੀਂ। ਅੰਤ ਨਾ ਵੇਖਣ ਸੁਣਨ ਨਾ ਅੰਤ, ਵੇਖਣ ਅਤੇ ਸੁਣਨ ਦੇ ਨਾਲ ਉਹਦਾ ਪਾਰ ਨਹੀਂ ਪਾਇਆ ਜਾ ਸਕਦਾ ਜੀ। ਇਹਦੇ ਵਿੱਚ ਵੀ ਇੱਕ ਕੰਸੈਪਟ ਛੁਪਿਆ ਹੋਇਆ। ਅਸੀਂ ਕਈ ਵਾਰੀ ਜਾਂ ਪੁਰਾਤਨ ਸਮਿਆਂ 'ਚ ਕਿਸੇ ਧਾਰਮਿਕ ਵਿਅਕਤੀ ਨੂੰ ਮੰਨ ਲੈਂਦੇ ਸੀ, ਇਹਨੂੰ ਰੱਬ ਬਾਰੇ ਸਭ ਪਤਾ ਹੈ ਜੀ, ਪਰ ਉਹਦੀ ਜਿਹੜੀ ਨੌਲੇਜ ਸੋਰਸ ਸੀ ਉਹ ਸਾਰਾ ਉਹਨੇ ਸੁਣ ਕੇ ਹੀ ਪ੍ਰਾਪਤ ਕੀਤਾ ਸੀ ਜੀ, ਸੁਣ ਸੁਣ ਕੇ ਉਹਨੇ ਪ੍ਰਾਪਤ ਕੀਤਾ। ਕਿਸੇ ਨੇ ਪੜ੍ਹ ਕੇ, ਕਿਸੇ ਨੇ ਵੇਖ ਕੇ, ਠੀਕ ਹੈ ਨੌਲੇਜ ਤਾਂ ਆਈ, ਸੁਣਨ ਦੀ ਆਪਣੀ ਵੈਲਿਊ ਹੈ, ਪੜ੍ਹਨ ਦੀ ਆਪਣੀ ਵੈਲਿਊ ਹੈ, ਪਰ ਫਾਈਨਲ ਵਰਜ਼ਨ ਨਹੀਂ ਹੋ ਸਕਦਾ, ਰਾਈਟ, ਅੰਤ ਨਹੀਂ ਪਾਇਆ ਜਾ ਸਕਦਾ। ਅੰਤ ਨਾ ਜਾਪੈ ਕਿਆ ਮਨ ਮੰਤ। ਹੁਣ ਥੋੜ੍ਹਾ ਕੰਸੈਪਟ ਨੂੰ ਟਵਿਸਟ ਕਰਕੇ ਟਾਰਗੇਟ ਵੱਲ ਨੂੰ ਲਿਜਾ ਰਹੇ ਨੇ, ਰੱਬ ਦੇ ਮਨ ਵਿੱਚ ਕੀ ਮਤਾ ਪਕਾਇਆ ਹੋਇਆ ਉਹ ਨਹੀਂ ਅਸੀਂ ਬੁੱਝ ਸਕਦੇ। ਇਹਦਾ ਮਤਲਬ ਉਹਨੂੰ ਸਰੈਂਡਰ ਹੋਈਏ, ਆਪਣੇ ਯਤਨਾਂ ਨਾਲ ਮਤ ਸਮਝੋ ਮੈਂ ਇੱਦਾਂ ਕਰ ਲਵਾਂਗਾ ਅਤੇ ਇੱਦਾਂ ਹੋ ਜਾਏਗਾ, ਇੱਦਾਂ ਕਰੀਏ ਤਾਂ ਆਹ ਹੋ ਜਾਏਗਾ। ਨਹੀਂ ਨਹੀਂ, ਕੁਛ ਨਹੀਂ ਪਤਾ, ਕਦੋਂ ਸਭ ਚੀਜ਼ ਕਰਵਟ ਲੈਂਦੀ। ਆਪਾਂ ਦੇਖਦੇ ਹਾਂ ਵੱਡੀਆਂ ਵੱਡੀਆਂ ਸ਼ਕਤੀਸ਼ਾਲੀ ਮਨੁੱਖ, ਵੱਡੀਆਂ ਵੱਡੀਆਂ ਪਾਰਟੀਆਂ, ਉਹ ਕਹਿੰਦੇ ਦੇਸ਼ ਸਾਡੀ ਮੁੱਠੀ 'ਚ ਹੈ, ਸਟੇਟ ਸਾਡੀ ਮੁੱਠੀ 'ਚ ਹੈ, ਪਤਾ ਹੀ ਨਹੀਂ ਲੱਗਦਾ ਕਦੋਂ ਖਤਮ ਹੋ ਜਾਂਦੇ ਮੁੱਦੇ ਡਿੱਗ ਪੈਂਦੇ ਨੇ। ਇਸ ਲਈ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਸਰੈਂਡਰ ਹੋਣਾ, ਉਹਦੇ ਭੈ ਵਿੱਚ ਤੁਰਨਾ, ਉਹਦੇ ਪਿਆਰ ਵਿੱਚ ਤੁਰਨਾ ਜੀ। ਅੰਤ ਨਾ ਜਾਪੈ ਕੀਤਾ ਆਕਾਰ, ਉਹਦਾ ਪੈਦਾ ਕੀਤਾ ਹੋਇਆ ਕੁਦਰਤ ਆਕਾਰ, ਇਹਦਾ ਭੇਦ ਨਹੀਂ ਪਾਇਆ ਜਾ ਸਕਦਾ। ਅੰਤ ਨਾ ਜਾਪੈ ਪਾਰਾਵਾਰ, ਪਾਰਾਵਾਰ ਨਾ ਸਟਾਰਟਿੰਗ ਬਾਉਂਡਰੀ ਨਾ ਐਂਡਿੰਗ ਬਾਉਂਡਰੀ, ਲੱਭ ਹੀ ਨਹੀਂ ਸਕਦੇ ਅਸੀਂ ਜੀ। ਅੰਤ ਕਾਰਨ ਕੇਤੇ ਬਿਲ ਲਾਹ, ਤਾਂ ਕਿ ਅੰਤ ਨਾ ਪਾਏ ਜਾਏ ਜੀ। ਜਿਹੜੇ ਸਿਰਫ ਇਸ ਨੂੰ ਲੱਭਣ ਤੁਰੇ ਉਹ ਥੱਕ ਗਏ, ਕਹਿੰਦੇ ਰਹੇ ਸਭ ਕੁਛ ਪਰ ਫਾਈਨਲ ਵਰਜ਼ਨ ਨਾ ਹੋ ਸਕਿਆ। ਇਹ ਅੰਤ ਨਾ ਜਾਣੇ, ਨਾ ਜਾਣਾ ਹੈ ਕੋਈ, ਇਹ ਨਹੀਂ ਕੋਈ ਜਾਣ ਸਕਦਾ। ਬਹੁਤਾ ਕਹੀਏ ਬਹੁਤਾ ਹੋਏ, ਜਿੰਨਾ ਕੁ ਸਮਝਿਆ ਉਸ ਤੋਂ ਹੋਰ ਪਰੇ ਹੈ। ਇਹਦੇ ਨਾਲ ਇੱਕ ਨਿਮਰਤਾ ਪੈਦਾ ਹੋਣੀ, ਰਾਈਟ, ਵੀ ਮੈਂ ਜਿੰਨਾ ਕੁ ਮੈਨੂੰ ਪਤਾ ਲੱਗਿਆ ਤਿਲ ਮਾਤਰ ਹੈ। ਮੈਂ ਤਾਂ ਇਹ ਗੱਲ ਕਹਾਂਗਾ, ਜਦੋਂ ਵੀ ਸਾਨੂੰ ਕੋਈ ਕਹਿੰਦਾ ਵੀ ਭਾਈ ਸਾਹਿਬ ਜੀ ਆਹ ਵਿਚਾਰ ਅਸੀਂ ਇੱਦਾਂ ਪੜ੍ਹੀ ਹੈ, ਵੀ ਵੀਰਾ ਤੇਰੀ ਵਿਚਾਰ ਵੀ ਤੈਨੂੰ ਮੁਬਾਰਕ ਹੈ, ਜਿੰਨਾ ਕੁ ਸਾਨੂੰ ਪਤਾ ਸੀ ਅਸੀਂ ਕਹਿ ਲਿਆ, ਜਿੰਨਾ ਕੁ ਤੂੰ ਤੈਨੂੰ ਪਤਾ ਤੂੰ ਕਹਿ ਲਿਆ, ਤੇਰੀ ਵਿਚਾਰ ਸਾਨੂੰ ਚੰਗੀ ਲੱਗੀ ਅਸੀਂ ਉਹਨੂੰ ਅਡੈਪਟ ਕਰ ਲੈਣਾ, ਆਪਣੀ ਵਿਚਾਰ ਛੱਡ ਦੇਣੀ ਹੈ, ਸਾਡੀ ਤੈਨੂੰ ਚੰਗੀ ਲੱਗੀ ਤੂੰ ਉਸਨੂੰ ਅਡੈਪਟ ਕਰਕੇ ਉਸਨੂੰ ਛੱਡ ਲੈ, ਬਿਲਕੁਲ, ਪਰ ਉਹ ਵਾਦ ਵਿਵਾਦ ਵਿੱਚ ਪੈਣ ਦੀ ਲੋੜ, ਯਾਨੀ ਉਹਦੇ 'ਚ ਤਕਰਾਰ ਨਹੀਂ ਪੈਦਾ ਹੋਣੀ ਚਾਹੀਦੀ, ਡਿਸਕਸ਼ਨ ਹੋਵੇ, ਰਾਈਟ, ਹੈਲਦੀ ਡਿਸਕਸ਼ਨ, ਹੈਲਦੀ ਡਿਸਕਸ਼ਨ ਜਿਸ ਵਿੱਚੋਂ ਕੋਈ ਕੁਝ ਸਿੱਖ ਸਕੀਏ ਅਸੀਂ, ਡਿਸਟਰਕਟਿਵ ਡਿਬੇਟ ਨਹੀਂ ਹੋਣੀ ਚਾਹੀਦੀ। ਕਿਉਂ? ਕਿਉਂਕਿ ਵੱਡਾ ਸਾਹਿਬ ਵੱਡਾ ਨਾ ਉੱਚਾ ਥਾਂ ਉੱਚਾ ਥਾਂ, ਰਾਈਟ, ਹਾਂ, ਵਾਹਿਗੁਰੂ ਸੱਚੇ ਪਾਤਸ਼ਾਹ ਸਭ ਤੋਂ ਵੱਡੇ ਮਾਲਕ ਨੇ ਅਤੇ ਉਹਨਾਂ ਦਾ ਟਿਕਾਣਾ ਉੱਚਾ ਹੈ, ਉੱਚੇ ਉੱਪਰ ਉੱਚਾ ਨਾਂ, ਸਭ ਤੋਂ ਉੱਚੇ ਉਹਨਾਂ ਦਾ ਨਾਮ ਉੱਚਾ, ਏਵਡ ਉੱਚਾ ਹੋਵੇ ਕੋਏ ਤਿਸ ਉੱਚੇ ਕੋ ਜਾਣੇ ਜਾਣਾ ਸੋਏ। ਫਾਈਨਲ ਵਰਜ਼ਨ ਤਾਂ ਹੋਵੇ ਜਿਹੜਾ ਉਹਦੇ ਵਰਗਾ ਹੋਵੇ ਅਤੇ ਉਹਨੇ ਉਸਨੂੰ ਸਮਝ ਲਿਆ। ਇਹਦਾ ਇੱਕ ਇਸ਼ਾਰਾ ਗੁਰਬਾਣੀ ਅੰਦਰ ਵੀ ਆਉਂਦਾ, ਬ੍ਰਹਮ ਗਿਆਨੀ ਕੀ ਗੱਤ, ਬ੍ਰਹਮ ਗਿਆਨੀ ਜਾਣੇ। ਕਈ ਵਾਰੀ ਬ੍ਰਹਮ ਗਿਆਨੀ ਆਪ ਪਰਮੇਸ਼ਰ ਦੀ ਗੱਲ ਵੀ ਹੈ, ਬ੍ਰਹਮ ਗਿਆਨੀ ਬ੍ਰਹਮ ਨੂੰ ਵੀ ਕਿਹਾ ਜਾਂਦਾ ਹੈ, ਬ੍ਰਹਮ ਗਿਆਨੀ ਗੁਰੂ ਸਾਹਿਬ ਨੂੰ ਵੀ ਕਿਹਾ ਜਾਂਦਾ ਹੈ, ਬ੍ਰਹਮ ਗਿਆਨੀ ਗੁਰਸਿੱਖਾਂ ਨੂੰ ਵੀ ਕਿਹਾ ਜਾਂਦਾ, ਜਿਵੇਂ ਬਾਬਾ ਬੁੱਢਾ ਜੀ ਵਰਗੇ ਗੁਰਸਿੱਖਾਂ ਨੂੰ ਕਿਹਾ ਜਾਂਦਾ। ਉਸ ਵੇਲੇ ਕੋਈ ਤਕਰਾਰ ਨਹੀਂ ਸੀ ਹੁੰਦੇ, ਇਹਨਾਂ ਗੱਲਾਂ 'ਤੇ ਤਕਰਾਰ ਨਹੀਂ ਸੀ ਹੁੰਦੇ, ਅੱਜ ਇਹਨਾਂ ਗੱਲਾਂ 'ਤੇ ਵੀ ਤਕਰਾਰ ਹੁੰਦੇ ਨੇ, ਔਰ ਜਿਹੜੇ ਤਕਰਾਰ ਕਰ ਰਹੇ ਨੇ ਜੀ, ਜੇ ਤਾਂ ਉਹ ਬ੍ਰਹਮ ਗਿਆਨੀ ਹੋਣ ਤਾਂ ਕਦੀ ਤਕਰਾਰ ਨਹੀਂ ਹੋਏਗਾ, ਬ੍ਰਹਮ ਗਿਆਨੀ ਕੀ ਗੱਲ, ਬ੍ਰਹਮ ਗਿਆਨੀ ਜਾਣੇ, ਯਾਨੀ ਕਿਸੇ ਨੂੰ ਜਾਣੇਗਾ ਉਸ ਲੈਵਲ ਦੇ ਉੱਪਰ ਪਹੁੰਚਣ ਵਾਲਾ ਹੀ ਹੈ ਨਾ, ਅਤੇ ਉਹ ਕਦੀ ਵੀ ਤਕਰਾਰਾਂ 'ਚ ਨਹੀਂ ਪਏਗਾ। ਵਾਹਿਗੁਰੂ ਸੱਚੇ ਪਾਤਸ਼ਾਹ ਦੀਆਂ ਵਡਿਆਈਆਂ ਕਰਦੇ ਅੰਦਰ ਪਿਆਰ ਭਰਨਾ ਚਾਹੀਦਾ ਹੈ, ਰੱਬੀ ਵਿਚਾਰਾਂ, ਗੁਰੂ ਕੀਆਂ ਵਿਚਾਰਾਂ, ਗੁਰਮਤ ਦੀਆਂ ਵਿਚਾਰਾਂ ਤਕਰਾਰ ਦਾ ਕਾਰਨ ਉਹਦੀ ਬਣਦੀਆਂ ਨੇ, ਜਦੋਂ ਅਸਲੀ ਮਕਸਦ ਦੀ ਬਜਾਏ ਕੋਈ ਅੰਦਰੋਂ ਜਿਹੜਾ ਫੋਕਸ ਹੈ ਹੋਰ ਪਾਸੇ ਨੂੰ ਨਿਕਲ ਜਾਂਦਾ। ਜੇਬਡ ਆਪ ਜਾਣਾ ਆਪ ਆਪ, ਵਾਹਿਗੁਰੂ ਸੱਚੇ ਪਾਤਸ਼ਾਹ ਕਿੱਡੇ ਵੱਡੇ ਨੇ ਉਹ ਆਪ ਹੀ ਜਾਣਦੇ ਨੇ। ਨਾਨਕ ਨਦਰੀ ਕਰਮੀ ਦਾਤ, ਇੱਥੇ ਆ ਕੇ ਗੱਲ ਕਹਿਤੀ ਨਦਰੀ,
ਇੱਥੇ ਹੁਣ ਫੋਕਸ ਦੱਸਤਾ ਸਾਨੂੰ, ਅਸੀਂ ਜੋ ਕੁਛ ਵੀ ਕਰ ਰਹੇ ਹਾਂ ਵਾਹਿਗੁਰੂ ਜੀ ਦੇ ਗੁਣਾਂ ਨੂੰ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ, ਗੁਣਾਂ ਨੂੰ ਜ਼ਿੰਦਗੀ 'ਚ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਵਾਹਿਗੁਰੂ ਜੀ ਦੀ ਬਖਸ਼ਿਸ਼ ਨੂੰ ਸਮਝਣ ਦਾ ਯਤਨ ਕਰ ਰਹੇ ਹਾਂ, ਬਖਸ਼ਿਸ਼ ਨੂੰ ਜੀਵਨ ਵਿੱਚ, ਪਰਿਵਾਰ ਵਿੱਚ, ਬੱਚਿਆਂ 'ਚ ਲਿਆਉਣ ਦਾ ਯਤਨ ਕਰ ਰਹੇ ਹਾਂ ਜੀ, ਉਹਦੇ ਗੁਣਾਂ ਨੂੰ ਜਾਣਨਾ, ਆਪਣੀ ਜ਼ਿੰਦਗੀ 'ਚ ਲਿਆਉਣਾ, ਬੱਚਿਆਂ 'ਚ ਭਰਨਾ, ਸਮਾਜ ਵਿੱਚ ਫੈਲਾਉਣਾ, ਜੋ ਵੀ ਅਸੀਂ ਯਤਨ ਕਰ ਰਹੇ ਹਾਂ ਉਹ ਕਿਸ ਲਈ ਕਰ ਰਹੇ ਹਾਂ? ਤਾਂ ਕਿ ਵਾਹਿਗੁਰੂ ਜੀ ਦੀ ਨਜ਼ਰ ਸਾਡੇ 'ਤੇ ਪਵੇ। ਠੀਕ, ਹੁਣ ਉਹ ਨਜ਼ਰ ਕੀ ਹੈ? ਜਿਹੜਾ ਕੋਈ ਚੰਗਾ ਕੰਮ ਕਰੇਗਾ ਜੀ, ਆਪਣੇ ਆਪ ਉਸ ਵੱਲ ਨਜ਼ਰ ਦੁਨੀਆ ਦੀ ਜਾਏਗੀ। ਜਦੋਂ ਤੁਸੀਂ ਰੱਬ ਦੀਆਂ ਭਾਵਨਾਵਾਂ ਅਨੁਸਾਰ ਜਾਓਗੇ, ਜੋ ਤੁਦ ਭਾਵ ਹੈ ਸਹੀ ਪਰ ਜੋ ਉਹਨੂੰ ਚੰਗਾ ਲੱਗਦਾ ਉਹ ਕੀ ਹੈ, ਗੁਰਬਾਣੀ ਦੀਆਂ ਸਿੱਖਿਆਵਾਂ, ਤਾਂ ਉਹ ਰੱਬ ਦੀ ਨਜ਼ਰ ਪਵੇਗੀ, ਅਤੇ ਜਦੋਂ ਰੱਬ ਦੀ ਨਜ਼ਰ ਪਵੇਗੀ ਤਾਂ ਬਖਸ਼ਿਸ਼ ਮਿਲੇਗੀ। ਨਾਨਕ ਨਦਰੀ ਕਰਮੀ ਦਾਤ, ਇਹ 23ਵੇਂ ਪਦੇ ਦੀ ਆਖਰੀ ਪੰਕਤੀ ਹੈ। ਅਗਲੇ ਪਦਿਆਂ ਵਿੱਚ ਉਸ ਬਖਸ਼ਿਸ਼ ਨੂੰ ਬੜੇ ਡਿਟੇਲ ਵਿੱਚ ਦੱਸਿਆ ਕੀ ਹੈ ਉਹ ਬਖਸ਼ਿਸ਼ ਅਤੇ ਕਿਵੇਂ ਅਸੀਂ ਇਸ ਬਖਸ਼ਿਸ਼ ਦੇ ਪਾਤਰ ਬਣਨਾ, ਇਸ ਪਰ ਅਸੀਂ ਅਗਲੇ ਹਫ਼ਤੇ ਗੱਲਬਾਤ ਕਰਾਂਗੇ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਅਸੀਂ ਪੜ੍ਹਦੇ ਹਾਂ। ਸੋ ਸੱਚ ਨਾਲ ਜੁੜ ਕੇ, ਅਤੇ ਸੱਚ ਕੀ ਹੈ, ਬ੍ਰਹਮ ਕੀ ਹੈ, ਗੁਰਬਾਣੀ ਸਾਨੂੰ ਦੱਸਦੀ ਹੈ, ਇਸ ਉੱਤੇ ਆਓ ਯਤਨ ਕਰੀਏ। ਅਤੇ ਇਹਨਾਂ ਐਪੀਸੋਡਸ ਦੇ ਵਿੱਚ ਜੋ ਅਸੀਂ ਗੱਲਾਂ ਬਾਤਾਂ ਕਰਦੇ ਹਾਂ, ਤੁਹਾਡੇ ਕੋਲ ਵੀ ਜੇਕਰ ਕੋਈ ਸਵਾਲ ਹੋਏ ਤਾਂ ਸਾਡੇ ਤੱਕ ਜ਼ਰੂਰ ਪਹੁੰਚ ਕਰਨਾ, 604-603-5555, ਜਾਂ ਫਿਰ ਈਮੇਲ ਜ਼ਰੀਏ ਸੰਪਰਕ ਕਰ ਸਕਦੇ ਹੋ, harpreetsingshow@gmail.com। ਇਹ ਸਾਰੇ ਐਪੀਸੋਡਸ ਦੁਬਾਰਾ ਦੇਖਣਾ ਚਾਹੋ ਤਾਂ youtube.com/harpreetsingshow 'ਤੇ ਜਾ ਸਕਦੇ ਹੋ, ਜਾਂ ਫਿਰ sikhcommunity.net ਜੋ ਭਾਈ ਸਾਹਿਬ ਦੀ ਵੈਬਸਾਈਟ ਹੈ, ਉੱਥੇ ਨਾ ਸਿਰਫ ਇਹਨਾਂ ਇਸ਼ੂਜ਼, ਇਹਨਾਂ ਐਪੀਸੋਡਸ ਨੂੰ ਦੇਖ ਸਕਦੇ ਹੋ, ਪਰ ਹੋਰ ਵੀ ਬਹੁਤ ਕੁਝ ਗੁਰਮਤ ਨਾਲ ਜੁੜਿਆ ਹੋਇਆ ਚੀਜ਼ਾਂ ਤੁਹਾਨੂੰ ਮਿਲ ਸਕਦੀਆਂ ਨੇ। ਧੰਨਵਾਦੀਆਂ ਤੁਹਾਡੇ ਕਿ ਤੁਸੀਂ ਸਮਾਂ ਕੱਢ ਕੇ ਪ੍ਰੋਗਰਾਮ ਦੇਖਦੇ ਹੋ, ਅਤੇ ਖਾਸ ਤੌਰ ਦੇ ਉੱਤੇ ਸਾਡੇ ਸਪੋਂਸਰਸ ਦੇ ਐਡਵਰਟਾਈਜ਼ਰਸ, ਜਿਨ੍ਹਾਂ ਦੀ ਬਦੌਲਤ ਇਹ ਪ੍ਰੋਗਰਾਮਸ ਤੁਹਾਡੇ ਤੱਕ ਪਹੁੰਚਦੇ ਨੇ, ਜਿੱਥੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਇਸ ਪ੍ਰੋਗਰਾਮ ਨੂੰ ਨਿਰੰਤਰ ਅੱਗੇ ਚਲਾਉਣ ਵਾਸਤੇ ਤੁਹਾਡੇ ਸਹਿਯੋਗ ਦੀ ਲੋੜ ਹੈ। ਜਿਹੜੇ ਆਲਰੇਡੀ ਸਾਨੂੰ ਐਡਵਰਟਾਈਜ਼ ਕਰਕੇ ਸਪੋਰਟ ਕਰ ਰਹੇ ਨੇ, ਉਹਨਾਂ ਦੀ ਤੁਸੀਂ ਸਪੋਰਟ ਕਰੋ, ਤਾਂ ਕਿ ਉਹ ਇਹ ਸਪੋਰਟ ਨੂੰ ਕੰਟੀਨਿਊ ਰੱਖਣ, ਅਤੇ ਅਸੀਂ ਇਹ ਪ੍ਰੋਗਰਾਮਸ ਤੁਹਾਡੇ ਘਰਾਂ ਵਿੱਚ ਹਰ ਰੋਜ਼ ਲਿਆਉਣ ਵਿੱਚ ਕਾਮਯਾਬ ਰਹੀਏ। ਜਿਸ ਤਰ੍ਹਾਂ ਕਿ ਹਰ ਰੋਜ਼ ਇਹ ਪ੍ਰੋਗਰਾਮ ਜੋਏ ਟੀ ਵੀ 'ਤੇ ਰਾਤੀ 10 ਤੋਂ 11 ਤੁਸੀਂ ਦੇਖਦੇ ਹੋ, ਪਰ ਸੈਟਰਡੇ ਨੂੰ 8 ਤੋਂ ਲੈ ਕੇ 9 ਵਜੇ ਤੱਕ ਪੈਸੀਫਿਕ ਸਟੈਂਡਰਡ ਟਾਈਮ, ਅਤੇ ਸਵੇਰੇ 6 ਤੋਂ ਲੈ ਕੇ 7 ਵਜੇ ਤੱਕ ਪੈਸੀਫਿਕ ਸਟੈਂਡਰਡ ਟਾਈਮ 'ਤੇ ਤੁਸੀਂ ਇਹ ਪ੍ਰੋਗਰਾਮ ਨੂੰ ਦੇਖਦੇ ਹੋ। ਸੋ ਇਸ ਦਾ ਪ੍ਰਚਾਰ ਹੋਰ ਆਓ, ਸਾਰੇ ਰਲ ਮਿਲ ਕੇ ਕਰੀਏ, ਕਿਉਂਕਿ ਹਰ ਇੱਕ ਦੇ ਮਨ ਦੇ ਵਿੱਚ ਇੱਕ ਲਾਲਸਾ ਹੈ, ਇੱਕ ਯਰਨਿੰਗ ਹੈ ਕਿ ਸਿੱਖੀ ਨਾਲ ਅਸੀਂ ਜੁੜ ਸਕੀਏ, ਅਤੇ ਖਾਸ ਤੌਰ 'ਤੇ ਆਪਣੀ ਪਨੀਰੀ ਨੂੰ ਜੋੜ ਸਕੀਏ। ਸੋ ਮੇਰੇ ਖਿਆਲ ਨਾਲ ਜਿਸ ਤਰ੍ਹਾਂ ਭਾਈ ਸਾਹਿਬ ਮਿਹਨਤ ਕਰਕੇ ਇੱਥੇ ਆ ਕੇ ਤੁਹਾਡੇ ਨਾਲ ਸਰਲ ਤਰੀਕੇ ਨਾਲ ਇਹਨਾਂ ਇਸ਼ੂਜ਼ ਦੇ ਉੱਤੇ ਗੱਲਬਾਤ ਕਰ ਰਹੇ ਨੇ, ਅਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀ ਉਪਦੇਸ਼ ਮਿਲ ਰਿਹਾ ਹੈ ਉਸ ਨੂੰ ਬੜੇ ਸਰਲ ਲਫ਼ਜ਼ਾਂ ਵਿੱਚ ਸਾਡੇ ਤੱਕ ਪਹੁੰਚਾ ਰਹੇ ਨੇ, ਅਸੀਂ ਵੀ ਆਪਣਾ ਯੋਗਦਾਨ ਪਾਈਏ, ਹਰ ਘਰ ਦੇ ਵਿੱਚ ਇਹ ਮੈਸੇਜ ਪਹੁੰਚਾਈਏ। youtube.com/harpreet singh show 'ਤੇ ਜਾ ਕੇ ਇਸ ਨੂੰ ਡਾਊਨਲੋਡ ਕਰਕੇ ਤੁਸੀਂ ਇਸ ਨੂੰ ਸ਼ੇਅਰ ਕਰ ਸਕਦੇ ਹੋ ਵਟਸਐਪ ਦੇ ਉੱਤੇ ਜਾਂ ਕਿਸੇ ਹੋਰ ਮੀਡੀਆ ਦੇ ਉੱਤੇ। ਸੋ ਕਰਦਾ ਪ੍ਰੋਗਰਾਮ ਦੀ ਇੱਥੇ ਹੀ ਸਮਾਪਤੀ, ਫਿਰ ਮੁਲਾਕਾਤ ਕਰਾਂਗੇ, ਤਦ ਤੱਕ ਗੁੱਡ ਬਾਏ।